What? पता नहीं कौन है। अस्सलाम वालेकुम। वालेकुम अस्सलाम जी, मैं डबल ए चैनल न्यूज़ की तरफ से आई हूं। मैडम थोड़ा जा माइक इथे रखो जरा, मुंडे खुंडे ने किते दा किते ध्यान ले जांदे ने। जी तो मैं कह रही थी इथे कर लो, मिक्स हो जांदा। है कि ये कैमरा? ये कैमरा है और इसकी आंख आपको देख रही है। ये लाइव जा रहा है? लाइव चल गया, पूरी दुनिया देख रही है। ये अपना उकाड़े आंदा ही उकाड़े। हाँ जी, हल्ला ही सलाम वाले काम। कुड़ी तैयार रख, मैं 10 लाख रुपया लेके पहुंच रहे हैं। खाला जी ने? हाँ जी। नाल कौन बैठा है? ना पिंड दे विच कोई बंदा सुनिया वेख्या नहीं असीं। अच्छा, पर लो है सुक्का जिहा ही है, लिख रहा नहीं है ऐनक उनक पाउंदा। हाँ। ऐ ते नहीं है गाना जी। ओके। हाँ दिया मुच्छा नहीं है। हाँ। आ लेकिन ऐ दिया है ने। क्योंकि ऐ नहीं है गा। जा सिर ले जा परा। अच्छा। हाँ मैं नहीं जी है गा। देखे आप वैसे ही मतलब मरीजा वाले कपड़े पाए ने। अच्छा। ते शक भी है लेकिन है वो है ही नहीं। देखिए हमारा चैनल हिट हो जाएगा अगर बात सच्ची है तो बताएं। नहीं सान नहीं पता जी उसके बारे, हम नहीं जानते हाँ कि वो कौन है। हाँ जी शक कह देते ही है पर है नहीं है। तेरे जमन ते भी को राजी सी। हाँ जी खुश रहे जिन्होंने पैसे लेने से। बारह नुकसान नहीं जी पता। अच्छा देखिए मुजरिम कौन है कुछ तो पता होगा आपको? और नहीं मैं मुजरिम नहीं है बीबी, मैं नहीं मुजरिम। और चौधरी तेरा मेहरबानी है, मेरा फैसला करवा तो मैं तो कड़वा यार, मेरे तो कड़वा डाल जाम लगता पिया। मैं पठान वेख लो कुल्फी खा रहा, ठंडी लगी उन्हें भुन लग पै जबा कर। हाँ साहब मेरी गल सुनो, ए केस तड़ते पिया ही पिया समझो। ओ कह लेना ते सजाए मौत होएगी तानू। हाँ सजाए मौत। तुसी इंज करो तुसी चुप करके बारो बार दौड़ जाओ, इन्हां नूं मैं सांभ लैणा। नहीं दौड़ सकता मैं, नहीं इधर से भाग सकता, मेरा मजबूरी है। ओ की जी? ओ मेरा चौकीदार वाला डंडा सीटीएम के पास है। अरे दिया बड़ा पासवर्ड रखा है तू इधर सोटी डंडा। ओ मैं पहली ऊंच फसिया रे। हेलो बस तू ही करनी अगो चेवल जी। एक और यही वो बंदा जिन्हें रिपोर्ट ले आंदी सी जी। मैं लिबॉर्टरी की तरफों आया थोड़े को सॉरी करन ले। वो जड़ी रिपोर्ट थोड़े को आई सी और थोड़ी रिपोर्ट नहीं सी, वो रिपोर्ट ते एना दी अम्मी दी सी। नीजा बच्चे है उधर चौके मेरे ते पास आई हो। सॉरी सर, उस स्पेलिंग दी गलती दी वजह करके वो रिपोर्ट तुहाडे कोल आ गई। ए रिपोर्ट तुहाडी है। पढ़ो जी की ए हुण मेरी है। जी जी पढ़ो जी की। ब्लड क्लियर, जिगर क्लियर, मैदा क्लियर, गुर्दे क्लियर, सब कुछ ओके जी। वेरी गुड, सारा पढ़िया जी। अरे मैनूं पढ़ना तो नहीं आउंदा। क्या वी ओ कह जो रिया क्लियर है तो क्लियर ही होएगा। मेरा पढ़िया जी ए तो चलाओ। हाँ जी सॉरी सर, उस स्पेलिंग की गलती की वजह करके रिपोर्ट तुहाडे कोल आ गई सी। तुसी बिल्कुल ठीक हो। नहीं जी बच्चिया बिल्कुल ठीक है, ख्याला ख्याला जो ने किन्नी दर्द झल्ली तैनूं पता। सोच के भी सर घर दे हर बंदा उहनूं मरवाण टुर पिया। एक्सी बंदा पुछे जे उहने जिंदगी च घंटा मजा लै ही लिया ते कल ही मरवाउंदा है उहनूं। मेरा नवीं ना रिपोर्ट विच पा।
ਐਕਸਕਿਊਜ਼ ਹੁਣ ਕੀ ਮਸਲਾ ਹੈ ਸਰ ਐਕਸਕਿਊਜ਼ ਕਰਨ ਲਈ ਤੁਹਾਡੇ ਕੋਲ ਆਇਆ ਸੌਰੀ ਤੇ ਤੁਸੀਂ ਬਿਲਕੁਲ ਫਿੱਟ ਹੋ ਲੈਬਾਰਟਰੀ ਜੀ ਮੈਂ ਤਾਂ ਤੁਹਾਡੇ ਸਾਰੀ ਟੈਨਸ਼ਨ ਹੋਈ ਜੀ ਗੈਸ ਹੈ ਸਿਰਫ ਤੁਹਾਨੂੰ ਗੈਸ ਹੈ ਸਿਰਫ ਗੈਸ ਹੈ ਜੀ ਔਰ ਰਕਸ਼ਿਆ ਲਿਓ ਆ ਜਾਓ ਗੈਸ ਆ ਗਈ ਏ ਉਹ ਗੈਸ ਉਹਨਾਂ ਨੂੰ ਨਾ ਬਲਾ ਐਡਾ ਮੋਟਾ ਪੈਪ ਹੁੰਦਾ ਉਹਨਾਂ ਕੋਲ ਤੁਸੀਂ ਅੰਦਾਜ਼ਾ ਲਾਓ ਬਈ ਸਪੈਲਿੰਗ ਦੀ ਗਲਤੀ ਦੀ ਵਜ੍ਹਾ ਤੋਂ ਮੈਂ ਤੇ ਬਰਬਾਦ ਹੋ ਗਿਆ ਨਾ ਬੇਸ਼ੱਕ ਆ ਸਿਆਣੇ ਆਂਦੇ ਨੇ ਕਿ ਜਦੋਂ ਉਸਤਾਦ ਸ਼ਾਗਿਰਦ ਨੂੰ ਤੇ ਡਾਕਟਰ ਮਰੀਜ਼ ਨੂੰ ਜੀ ਗਾਹਕ ਸਮਝਣ ਲੱਗ ਪਵੇ ਤੇ ਸਮਝ ਲਓ ਮੁਆਸ਼ਰੇ ਬਰਬਾਦ ਬੇਸ਼ੱਕ ਸੌਰੀ ਸਰ ਸੌਰੀ ਦਾ ਬੱਚਾ ਕੱਲ ਰਿਪੋਰਟ ਕਿਸੇ ਹੋਰ ਨੂੰ ਦੇ ਜਾ ਕੇ ਹੋ ਓਏ ਉੱਥੇ ਇੱਥੇ ਨਾ ਘੜੀ ਉੱਠ ਸਾਰੇ ਦਿਨ ਦੇ ਥੱਕੇ ਇੱਥੇ ਕੰਧ ਪਾਉਣੇ ਵੈਸੇ ਸ਼ਾਟ ਬਣਾ ਰਿਹਾ ਭਾਈ ਨਾ ਹਾਂਜੀ ਇਹ ਕੁੜੀ ਕੌਣ ਹੈ ਸਿਸਟਰ ਹੈ ਤੁਹਾਡੀ ਇੱਕ ਗੱਲ ਤੇ ਦੱਸੋ ਜੀ ਇਹ ਜਾਨ ਕਿਨੂੰ ਦੇਣੀ ਹੈ ਅੱਲਾ ਮੀਆਂ ਨੂੰ ਇਹ ਕੁੜੀ ਮੈਂ ਦੇ ਦਿਆਂ ਕੁੜੀ ਵੀ ਲੈ ਜਾ ਤੇ ਨਾਲ ਛੋਰਾ ਵੀ ਲੈ ਨਹੀਂ ਦਾ ਨਾ ਹੋਵੇ ਚੋਈ ਸਾਹਿਬ ਦੇ ਲਓ ਤੁਹਾਡੇ ਪੂਰੇ ਘਰ ਨੇ ਕਿਹਾ ਤੁਹਾਨੂੰ ਮਾਰ ਲੇਕਿਨ ਮੈਨੂੰ ਮੇਰਾ ਦਿਲ ਕਹਿੰਦਾ ਸੀ ਕਿ ਤੁਹਾਨੂੰ ਮੈਂ ਨਾ ਮਾਰਾਂ ਮੈਂ ਆਪਣਾ 10 ਲੱਖ ਰੁਪਈਆ ਨਹੀਂ ਵੇਖਿਆ ਲੇਕਿਨ ਤੁਹਾਨੂੰ ਨਹੀਂ ਮਾਰਿਆ ਮੈਂ ਮੈਂ ਜਿਸ ਵੇਲੇ ਤੈਨੂੰ ਪਹਿਲੀ ਵਾਰੀ ਵੇਖਿਆ ਸੀ ਨਾ ਹਾਂਜੀ ਮੈਂ ਚਿਹਰੇ ਤੋਂ ਵੇਖ ਕੇ ਯਕੀਨ ਕਰ ਲਿਆ ਕਿ ਤੂੰ ਬਦਨੀਅਤ ਬੰਦਾ ਨਹੀਂ ਸ਼ੁਕਰ ਤੂੰ ਨੇਕ ਆਦਮੀ ਅਲਹਮਦੁਲਿਲਾ ਇਹਨਾਂ ਨੇ 10 ਲੱਖ ਰੁਪਈਆ ਤੈਨੂੰ ਦੇ ਕੇ ਤੈਨੂੰ ਇਸਤੇਮਾਲ ਕੀਤਾ ਔਰ ਗਲਤ ਇਸਤੇਮਾਲ ਕੀਤਾ ਮੈਂ ਨਹੀਂ ਇਸਤੇਮਾਲ ਹੋਇਆ ਹੁਣ ਤੈਨੂੰ ਤੇਰਾ 10 ਲੱਖ ਦਾ ਨੁਕਸਾਨ ਹੋਇਆ ਹਾਂਜੀ ਮੈਂ ਤੈਨੂੰ 10 ਲੱਖ ਦੇਵਾਂਗਾ ਔਰ ਸਹੀ ਇਸਤੇਮਾਲ ਕਰਾਂਗਾ ਬਿਲਕੁਲ ਠੀਕ ਹੈ ਤੁਹਾਡੇ ਵਰਗੇ ਲੋਕ ਹੁੰਦੇ ਨੇ ਅਗਲੇ ਦੀ ਨੇਕੀ ਨੂੰ ਖਰਾਬ ਕਰਦੇ ਨੇ ਉਹ ਮੈਨੂੰ ਵੈਸੇ ਦੇ ਰਹੇ ਹੈ ਚਲ ਆ ਜਾ 10 ਲੱਖ ਨਹੀਂ ਉਹ ਲੈਣਾ ਚੱਲ ਨਾ ਮੈਨੂੰ ਮਾਫ ਕਰ ਦਿਓ ਤੁਸੀਂ ਸਹੀ ਹੱਸੇ ਸੋ ਚੱਲ ਨਾ ਨਹੀਂ ਫਿਰ ਤੂੰ ਸਵੇਰੇ ਉੱਠ ਕੇ ਦੋਸਤਾਂ ਨੂੰ ਦੱਸੇਗਾ ਜੀ ਐ ਫੜਾ ਜੀ ਆ ਫੜ ਤੂੰ ਲੈ ਕੇ ਨਿਕਲ ਜੇ ਤੇਰੀ ਬੀਬੀ ਜੀ ਨੂੰ ਮੈਂ ਚਾਹੀਦਾ ਹੋਇਆ ਮੈਂ ਫੜਾ ਗਿਆ ਮੈਂ ਆ ਮੇਰੇ ਕੋਲ ਅੰਦਰ ਪਿਆ ਆਪ ਇੱਕ ਬਾਤ ਕਹੂੰ ਜੀ ਆ ਕਿੰਨੇ ਪਿਆਰੇ ਹੈ ਖਾਲੀ 10 ਲੱਖ ਉਹਨੇ ਦਿੱਤਾ ਨਹੀਂ ਸੱਚੀ ਮੁੱਚੀ ਵੈਸੇ ਮੈਡਮ ਹਾਂਜੀ ਸ਼ਾਦੀ ਹੋਈ ਤੁਹਾਡੀ ਨਹੀਂ ਇਹੀ ਤੇ ਮੌਸਮ ਹੈ ਸ਼ਾਦੀ ਦਾ ਅੱਛਾ ਲਾਲ ਸੁਰਖ ਸ਼ਨੀਲ ਦੀਆਂ ਰਜ਼ਾਈਆਂ ਮਿਲਦੀ ਇੰਝ ਕਰਕੇ ਰਜ਼ਾਈ ਚੋਂ ਹਲਕਾ ਜਿਹਾ ਪੈਰ ਬਾਹਰ ਆਏ ਸਰਦੀ ਆਏ ਵੈਸੇ ਸ਼ਾਦੀ ਤੁਸੀਂ ਕਰਾ ਲਓ ਮੈਨੂੰ ਸ਼ਾਦੀ ਦੇ ਬਾਰੇ ਸਭ ਕੁਝ ਪਤਾ ਅੱਛਾ ਹਾਂਜੀ ਕੀ ਪਤਾ ਮੈਨੂੰ ਵੀ ਦੱਸੋ ਸ਼ਾਦੀ ਚ ਇੱਕ ਲਾੜਾ ਹੁੰਦਾ ਜੀ ਅੱਛਾ ਇੱਕ ਲਾੜੀ ਹੁੰਦੀ ਅੱਛਾ ਤੇ ਲਾੜਾ ਜਿਹੜਾ ਘੋੜੀ ਤੇ ਬਹਿ ਕੇ ਤੇ ਆਪਣਾ ਲਾੜੀ ਦੇ ਘਰ ਜਾਂਦਾ ਫਿਰ ਉਹਨੂੰ ਡੋਲੀ ਚ ਬਾਹ ਕੇ ਘਰ ਲਿਆਂਦਾ ਫਿਰ ਘਰ ਦੀਆਂ ਜਿਹੜੀਆਂ ਮਾਈਆਂ ਨੇ ਉਹ ਬੂਹੇ 'ਚ ਤੇਲ ਚੋਂਦੀਆਂ ਬੂਹੇ 'ਚ ਤੇਲ ਕਿਉਂ ਚੋਂਦੀਆਂ ਨੇ ਕਿ ਪਤਾ ਨਾ ਲੱਗੇ ਕਿ ਬੂਆ ਚੂਚਾ ਕਰਦਾ ਹੈ ਜਾਂ ਨਹੀਂ ਕਰਦਾ ਉਹਨੇ 100 ਰਾਜ਼ ਹੁੰਦੇ ਨੇ ਜੀ ਕਿੰਨੀ ਵਾਰੀ ਬੰਦਾ ਬਾਹਰ ਆਇਆ ਕਿੰਨੀ ਵਾਰੀ ਅੰਦਰ ਗਿਆ ਹੈ ਅੱਛਾ ਉਹਨਾਂ ਦਾ ਬੀਆ ਬੀਵੀ ਦਾ ਪਰਸਨਲ ਮਾਮਲਾ ਸਾਨੂੰ ਕੀ ਲੋੜ ਹੈ ਜੀ ਫਿਰ ਲਾੜਾ ਬੈੱਡ ਤੇ ਬੰਦਾ ਫਿਰ ਲਾੜਾ ਬੋਟੀ ਦਾ ਘੁੰਡ ਚੁੱਕਦਾ ਫਿਰ ਲਾੜਾ ਦੁੱਧ ਪੀਂਦਾ ਲਾੜਾ ਦੁੱਧ ਕਿਉਂ ਪੀਂਦਾ ਕਿਉਂਕਿ ਉਸ ਵਿਚਾਰੇ ਨੇ ਉਸੇ ਰਾਤ ਤੇ ਦੁੱਧ ਪੀਣਾ ਹੁੰਦਾ ਅਗਲੀ ਸਾਰੀ ਜ਼ਿੰਦਗੀ ਦੇ ਤੇਜ਼ ਪੱਤੀ ਦੀ ਚਾਹ ਪੀ ਪੀ ਮਰਨਾ ਹੁੰਦਾ ਉਹਨੂੰ ਫੇਰ ਦੱਸੋ ਫੇਰ ਉਹਦਾ ਘੁੰਡ ਚੁੱਕਦੇ ਨੇ ਫੇਰ ਲਾੜਾ ਥੋੜਾ ਨੇੜੇ ਹੁੰਦਾ ਫੇਰ ਲਾੜੀ ਸ਼ਰਮਾਉਂਦੀ ਹੈ ਫੇਰ ਲਾੜਾ ਬੱਤੀ ਬੰਦ ਕਰਦਾ ਫੇਰ ਉਹਨਾਂ ਮੈਨੂੰ ਬਾਹਰ ਕੱਢ ਦਿੱਤਾ ਉਹ ਮੈਂ ਉਹਨਾਂ ਨੂੰ ਕਿਹਾ ਵੀ ਕਿ ਮੈਂ ਵੀਡੀਓ ਵਾਲੇ ਦਾ ਮੁੰਡਾ ਨਹੀਂ ਮੰਨਿਆ ਮੈਂ ਕਿਹਾ ਮੈਂ ਫਿਲਮ ਬਣਾਉਣੀ ਕਹਿੰਦਾ ਨਹੀਂ ਇਹ ਕਾਹਦੀ ਬਣਾਉਣੀ ਹੈ ਉਹਦੇ ਲਈ ਫਿਰ ਤੁਹਾਨੂੰ 15 ਮਿੰਟ ਅੰਦਰ ਆਉਣਾ ਪੈਣਾ ਬਾਅਦ ਚੀਜ਼ਾਂ ਹੁੰਦੀਆਂ ਵੈਸੇ ਸਮਝ ਆਉਂਦੀਆਂ ਬਾਅਦ ਚੀਜ਼ਾਂ ਪ੍ਰੈਕਟੀਕਲ ਨਾ ਹੁੰਦੀਆਂ ਤੇ ਮੈਡਮ ਸ਼ਾਦੀ ਕਿਹੜੇ ਸ਼ਹਿਰ ਚ ਕਰਨਾ ਪਸੰਦ ਕਰੋਗੇ ਮੈਂ ਵਿਆਹ ਕਰਾਂਗੀ ਲਾਹੌਰ ਸ਼ਹਿਰ ਚ ਆ ਕਿਉਂ ਨਹੀਂ ਜੀ ਬੱਬਰ ਸ਼ੇਰਾਂ ਦਾ ਸ਼ਹਿਰ ਹੈ ਲਾਹੌਰ ਆ ਜ਼ਿੰਦਾ ਦਿਲਾਨਾ ਲਾਹੌਰ ਲੇਕਿਨ ਜ਼ਰਾ ਲਾਹੌਰੀਆਂ ਕੋ ਬਚ ਕੇ ਰਹਿਣਾ ਮੈਂ ਉਹ ਕਿਉਂ ਥੋੜੇ ਜੇ ਜ਼ਰਾ ਗਰਮ ਤਬੀਅਤ ਦੇ ਲੋਕ ਨੇ ਉਹ ਕਿਵੇਂ ਇਹ ਤੇ ਕਿਸੇ ਲਾਹੌਰੀਆਂ ਨੂੰ ਕਹਿੰਦਾ ਪਾਇਨਾ ਖੱਬੇ ਨੂੰ ਹੱਥ ਲਈ ਇਹ ਚ ਕਰੰਟ ਹੈ ਗਈ ਕਿਹੜਾ ਕਰੰਟ ਹੈ ਸਾਨੂੰ ਕਹਿੰਦੇ ਆ